ਸਤਿ ਸ਼੍ਰੀ ਅਕਾਲ ਸਟੂਡੈਂਟਸ। ਲਾਸਟ ਟਾਈਮ ਆਪਾਂ ਜਿਹੜਾ ਸੀਗਾ ਇੰਡਕਟੈਂਸ ਮੇਅਰ ਕਰਨ ਵਾਸਤੇ ਬ੍ਰਿਜ ਸਟੱਡੀ ਕੀਤੇ ਸੀ। ਦੁਬਾਰਾ ਦਿਖਾ ਦੇਣਾ ਤੁਹਾਨੂੰ। ਸੋ ਮੈਕਸਵੈਲ ਬ੍ਰਿਜ ਕੀਤਾ ਸੀ ਇੱਕ ਆਪਾਂ, ਤੇ ਇੱਕ ਮੈਕਸਵੈਲ ਵੇਨ ਬ੍ਰਿਜ ਕੀਤਾ ਸੀ। ਠੀਕ ਆ, ਮੈਕਸਵੈਲ ਤੇ ਮੈਕਸਵੈਲ ਵੇਨ ਬ੍ਰਿਜ। ਸੋ ਇਹ ਦੋਨੋਂ ਇੰਡਕਟੈਂਸ ਮੇਅਰ ਕਰਨ ਵਾਸਤੇ ਸੀਗੇ ਆਪਾਂ ਕੀਤੇ। ਸੋ ਅੱਜ ਆਪਾਂ ਸਟੱਡੀ ਕਰਨੇ ਆ ਕਪੈਸਿਟੈਂਸ ਨੂੰ ਮੇਅਰ ਕਰਨ ਵਾਸਤੇ ਆਪਾਂ ਕਿਹੜੇ ਬ੍ਰਿਜ ਯੂਜ਼ ਕਰਦੇ ਆ, ਜਿਹਦੇ ਵਿੱਚ ਆਪਾਂ ਫਸਟ ਕਰਨਾ ਡਿਸੌਟੇ ਬ੍ਰਿਜ ਫॉर ਮੇਅਰਿੰਗ ਕਪੈਸਿਟੈਂਸ। ਸੋ ਜਿਹੜਾ ਡਿਸੌਟੇ ਬ੍ਰਿਜ ਹੁੰਦਾ ਨਾ, ਇਹ ਆ ਦੇਖੋ ਡਾਇਗਰਾਮ ਦੇ ਵਿੱਚ ਡਿਸੌਟੇ ਬ੍ਰਿਜ ਸ਼ੋ ਕੀਤਾ। ਬਹੁਤ ਹੀ ਸਿੰਪਲ ਮੈਥਡ ਹੁੰਦਾ ਹੈ ਤੇ ਬੜਾ ਹੀ ਸਿੰਪਲ ਇਹਦਾ ਸਰਕਟ ਵੀ ਹੁੰਦਾ, ਜਿਹਦੇ ਵਿੱਚ ਆਪਾਂ ਕੀ ਕਰਦੇ ਆ, ਦੋ ਰੈਜ਼ਿਸਟੈਂਸਸ ਯੂਜ਼ ਕਰਦੇ ਆ ਤੇ ਦੋ ਜਿਹੜੀਆਂ ਹੁੰਦੀਆਂ ਆਪਾਂ ਕਪੈਸਿਟੈਂਸ ਯੂਜ਼ ਕਰਦੇ ਆ। ਠੀਕ ਆ, ਸੋ ਕਪੈਸਿਟੈਂਸ ਜਿਹੜੀ ਹੁੰਦੀ ਆ C1 ਤੇ C2 ਕਪੈਸਿਟੈਂਸ ਹੁੰਦੀਆਂ ਇਹਦੇ ਵਿੱਚ। ਠੀਕ ਆ, ਤੇ ਜਿਹੜਾ ਆਪਣੇ ਕੋਲ ਰੈਜ਼ਿਸਟੈਂਸ ਹੁੰਦੀ ਆ R1 ਤੇ R2 ਲਿਖੀਆਂ ਹੋਈਆਂ, ਤੇ ਇਹ ਜਿਹੜੀਆਂ ਰੈਜ਼ਿਸਟੈਂਸ ਹੁੰਦੀਆਂ ਨॉन ਇੰਡਕਟਿਵ ਹੁੰਦੀਆਂ, ਯਾਨੀ ਕਿ ਇਹਨਾਂ ਦੇ ਵਿੱਚ ਕੋਈ ਵੀ ਇੰਡਕਟੈਂਸ ਨਹੀਂ ਲੱਗੀ ਹੁੰਦੀ ਨਾਲ। ਠੀਕ ਆ, ਇਹ ਵੀ ਚੀਜ਼ ਯਾਦ ਰੱਖਿਓ, ਨॉन ਇੰਡਕਟਿਵ ਹੁੰਦੀਆਂ। ਸੋ ਇਹ ਲਿਖਿਆ R1 ਐਂਡ R2 ਆਰ ਨॉन ਇੰਡਕਟਿਵ ਰੈਜ਼ਿਸਟੈਂਸ। ਠੀਕ ਹੈ, ਯਾਨੀ ਕਿ ਨੋਨ ਹੁੰਦੀ ਹੈ, ਵੇਰੀਏਬਲ ਨਹੀਂ ਹੁੰਦੀਆਂ, ਇਹ ਵੀ ਚੀਜ਼ ਯਾਦ ਰੱਖਿਓ। ਐਂਡ ਦਾ ਬ੍ਰਿਜ ਇਜ਼ ਬੈਲੈਂਸਡ ਬਾਈ ਦਾ ਐਡਜਸਟਮੈਂਟ ਆਫ ਦਾ ਟੂ ਰੈਜ਼ਿਸਟੈਂਸ। ਠੀਕ ਹੈ, ਸੋ ਇਹ ਦੋ ਰੈਜ਼ਿਸਟੈਂਸ ਦੀ ਵੈਲਿਊ ਆਪਾਂ ਫਿਕਸ ਹੁੰਦੀਆਂ, ਬਟ ਇਸ ਹਿਸਾਬ ਨਾਲ ਸਿਲੈਕਟ ਕਰ ਦਿੰਦੇ ਬ੍ਰਿਜ ਬੈਲੈਂਸ ਹੋਵੇ। ਬੈਲੈਂਸ ਦਾ ਮਤਲਬ ਆ ਕਿ ਜਿਹੜਾ ਆਹ ਡੀ ਹੈ ਸੈਂਟਰ ਦੇ ਵਿੱਚ, ਜਿਹੜਾ ਗਲਵੈਨੋਮੀਟਰ ਦੇ ਵਿੱਚ ਜ਼ੀਰੋ ਕਰੰਟ ਫਲੋ ਕਰੇ। ਠੀਕ ਹੈ, ਸੋ ਬੈਲੈਂਸ ਕੰਡੀਸ਼ਨ ਦੇ ਵਿੱਚ ਕੀ ਹੋਊਗਾ, ਜਿਹੜਾ ਮੇਰਾ ਵੋਲਟੇਜ ਡ੍ਰੌਪ ਹੋਊਗਾ V1 ਬ੍ਰਾਂਚ ਦੇ ਵਿੱਚ, ਜਿਹੜਾ ਮੇਰਾ ਵੋਲਟੇਜ ਡ੍ਰੌਪ ਹੋਊਗਾ ਉਹ ਕਿਹਦੇ ਇਕੁਅਲ ਹੋਊਗਾ, ਬ੍ਰਾਂਚ V2 ਦੇ। ਠੀਕ ਹੈ, V1 ਤੇ V2 ਜਿਹੜਾ ਹੋਊਗਾ ਵੋਲਟੇਜ ਡ੍ਰੌਪ ਸੇਮ ਹੋਊਗਾ। ਉਹਦੇ ਅਕੋਰਡਿੰਗ ਕੀ ਹੋਇਆ ਮੇਰੇ ਕੋਲ ਹੁਣ I1 ਇਜ਼ ਇਕੁਅਲ I1 R1, ਯਾਨੀ ਕਿ I1 ਜਿਹੜਾ R1 ਦੇ ਵਿੱਚੋਂ ਫਲੋ ਕਰ ਰਿਹਾ ਕਿਹਦੇ ਇਕੁਅਲ ਹੋ ਗਿਆ, I2 R2 ਦੇ ਇਕੁਅਲ। ਯਾਨੀ ਕਿ ਵੋਲਟੇਜ ਡ੍ਰੌਪ ਜਿਹੜਾ ਦੋ ਬ੍ਰਾਂਚਸ ਦਾ ਸੀਗਾ ਇਹ ਕੀ ਆ ਮੇਰੇ ਕੋਲ ਸੇਮ ਹੋ ਗਿਆ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਵੋਲਟੇਜ ਕੀ ਹੈ, ਇਹ ਦੋਨੋਂ ਬ੍ਰਾਂਚਸ ਪੈਰਲਲ ਚ ਆ ਤੇ ਪੈਰਲਲ ਚ ਵੋਲਟੇਜ ਸੇਮ ਰਹਿੰਦੀ ਹੁੰਦੀ ਬਟ ਕਰੰਟ ਅਲੱਗ-ਅਲੱਗ ਹੁੰਦਾ। ਇਸੇ ਕਰਕੇ ਕੀ ਹੋਇਆ, ਦੇਖੋ ਕਰੰਟ I1 ਇੱਧਰ ਗਿਆ ਤੇ I2 ਇੱਧਰ ਗਿਆ। ਠੀਕ ਆ, ਤੇ ਬਟ I1 ਜਿਹੜਾ ਇੱਧਰ ਫਲੋ ਕਰੂਗਾ ਉਹੀ I1 ਇੱਧਰ ਫਲੋ ਕਰਨਾ, ਜਿਹੜਾ I2 ਇੱਧਰ ਫਲੋ ਕੀਤਾ ਉਹ I2 ਜਿਹੜਾ ਇੱਧਰ ਫਲੋ ਕਰੂਗਾ। ਸੋ ਬਟ ਪੈਰਲਲੀ ਜਿਹੜਾ ਵੋਲਟੇਜ ਡ੍ਰੌਪ ਹੋਊਗਾ ਸੇਮ ਹੋਊਗਾ, ਇਸ ਕਰਕੇ I1 R1 ਇਕੁਅਲ ਲਿਖਤੇ ਆਪਾਂ ਤੇ I2 R2 ਇਕੁਅਲ ਲਿਖਤੇ ਆ। ਠੀਕ ਆ, ਕਿਉਂ ਲਿਖਿਆ ਆਪਾਂ ਇਕੁਅਲ, ਕਿਉਂਕਿ V1 ਇਜ਼ ਇਕੁਅਲ ਟੂ ਕੀ ਸੀਗਾ V2, V1 ਇਜ਼ ਇਕੁਅਲ ਟੂ V2। ਸੋ V ਦੀ ਵੈਲਿਊ I1 R1 ਆ ਤੇ V2 ਦੀ ਵੈਲਿਊ ਕੀ ਆ I2 R2। ਦੁਬਾਰਾ ਦੱਸ ਦੇਣਾ, V1 ਇਜ਼ ਇਕੁਅਲ ਟੂ V2 ਸੀ, ਸੋ V1 ਦੀ ਵੈਲਿਊ ਕੀ ਆ I1 R1 ਤੇ V2 ਦੀ ਵੈਲਿਊ ਕੀ ਆ I2 R2। ਠੀਕ ਹੈ, ਇਹ ਤਾਂ ਫਸਟ ਇਕੁਏਸ਼ਨ ਹੋ ਗਈ। ਸੈਕੰਡ ਇਕੁਏਸ਼ਨ ਮੈਂ ਲਿਖਣੀ ਹੈ ਇਹਦੀ। ਠੀਕ ਆ, ਸੋ ਇਹਦੇ ਵਿੱਚ ਹੁਣ ਮੈਂ ਜੇ ਵੋਲਟੇਜ ਦੀ ਗੱਲ ਕਰਾਂ ਤਾਂ ਕੀ ਹੋਊਗੀ ਮੇਰੇ ਕੋਲ, ਇਹਦੇ ਵਿੱਚ ਕਰੰਟ ਦਾ I1 ਹੀ ਫਲੋ ਕਰਦਾ, ਇਹਦੇ ਵਿੱਚ ਕਰੰਟ I2 ਹੀ ਫਲੋ ਕਰਦਾ ਕਿਉਂਕਿ ਸੀਰੀਜ਼ ਦੇ ਵਿੱਚ ਆ। ਠੀਕ ਆ, ਸੋ ਇਹਦੇ ਵਿੱਚ ਜੇ ਮੈਂ ਦੇਖਣਾ ਹੋਵੇ I1 ਦੀ ਵੈਲਿਊ ਤਾਂ ਆਹ ਆ ਗਈ। ਠੀਕ ਆ, ਇਹਦੇ ਵਿੱਚ ਰੈਜ਼ਿਸਟੈਂਸ ਕੋਈ ਲੱਗੀ ਨਹੀਂ ਹੋਈ, ਕਪੈਸਿਟੈਂਸ ਲੱਗੀ ਹੈ। ਸੋ ਕਪੈਸਿਟੈਂਸ ਦਾ ਜੇ ਇਮੈਜਿਨਰੀ ਪਾਰਟ ਮੈਂ ਕੰਸੀਡਰ ਕਰਨਾ ਕਿਉਂ ਨਾ, ਤੁਹਾਨੂੰ ਦੱਸਿਆ ਸੀ ਕਿ ਜਿੱਥੇ ਕਪੈਸਿਟਰ ਉੱਥੇ ਮਾਈਨਸ ਲੱਗਣਾ, ਇਸ ਕਰਕੇ ਮਾਈਨਸ J ਡਿਵਾਈਡਡ ਬਾਈ ਓਮੇਗਾ C1 ਮਲਟੀਪਲਾਈ ਬਾਈ I1 ਤੇ ਮਾਈਨਸ J ਡਿਵਾਈਡਡ ਬਾਈ ਓਮੇਗਾ C2 ਇੰਟੂ I2। ਸੋ ਇਹਨਾਂ ਦੋਨਾਂ ਨੂੰ ਜਦੋਂ ਮੈਂ ਡਿਵਾਈਡ ਕਰੂੰਗਾ ਇਕੁਏਸ਼ਨ ਨੂੰ, ਆਹ ਵਾਲੀ ਇਕੁਏਸ਼ਨ ਤੇ ਆਹ ਥੱਲੇ ਵਾਲੀ ਇਕੁਏਸ਼ਨ ਨੂੰ, ਇਹਦੇ ਵਿੱਚ ਹੁਣ I1 ਤੇ I1 ਕੱਟ ਹੋਏ ਨੇ, I2 ਤੇ I2 ਕੱਟ ਹੋਣੇ, ਰਹਿ ਕੇ ਜਿਹੜਾ R1 ਡਿਵਾਈਡਡ ਬਾਈ J ਡਿਵਾਈਡਡ ਬਾਈ ਓਮੇਗਾ C1 ਇਜ਼ ਇਕੁਅਲ ਟੂ R2 ਡਿਵਾਈਡਡ ਬਾਈ J ਡਿਵਾਈਡਡ ਬਾਈ ਓਮੇਗਾ C2। ਠੀਕ ਆ, ਸੋ ਜਦੋਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਸੋਲਵ ਕਰੂੰਗਾ ਤਾਂ ਮੇਰੇ ਕੋਲ ਐਟ ਲਾਸਟ ਮੇਰੇ ਕੋਲ ਆਹ ਰਿਜ਼ਲਟ ਆ ਜਾਣਾ। ਠੀਕ ਆ, ਜਦੋਂ ਮੈਂ ਸਾਰਿਆਂ ਨੂੰ ਕਰਤਾ, ਕਿਉਂਕਿ ਆ ਦੇਖੋ ਨਾ, ਆਹ ਜਿਹੜੀ ਚੀਜ਼ ਜਦੋਂ ਇਮੈਜਿਨਰੀ ਪਾਰਟ ਮੈਂ ਜਿਹੜੇ ਖਤਮ ਕਰਤੇ ਆ, ਇਮੈਜਿਨਰੀ ਪਾਰਟ ਨੂੰ ਮੈਂ ਕੀ ਕੀਤਾ, ਖਤਮ ਕਰਤਾ, ਤਾਂ ਉਸ ਟਾਈਮ ਤੇ ਕੀ ਹੋਣਾ, ਜਿਹੜਾ C1 ਇਹਨੇ 1 ਡਿਵਾਈਡਡ ਬਾਈ C1 ਹੋਣਾ, C1 ਉੱਪਰ ਚਲੇ ਜਾਣਾ। ਠੀਕ ਆ, ਇਹ ਵੀ 1 ਡਿਵਾਈਡਡ C2 ਉੱਪਰ। ਸੋ R1 C1 ਇਜ਼ ਇਕੁਅਲ ਟੂ ਕੀ ਹੋਣਾ R2 C2। ਠੀਕ ਆ, ਸੋ R1 ਜਦੋਂ ਮੈਂ C1 ਦੀ ਵੈਲਿਊ ਕੱਢਣੀ ਹੈ ਤਾਂ R1 ਡਿਵਾਈਡ ਹੋਣਾ R2 ਡਿਵਾਈਡਡ ਬਾਈ R1 ਇੰਟੂ C2। ਠੀਕ ਆ, ਦੁਬਾਰਾ ਦੱਸ ਦਿੰਦਾ ਕੀ ਹੋ ਰਿਹਾ। ਜਦੋਂ ਇਹਨਾਂ ਨੂੰ ਆਪਾਂ ਕਰਨਾ ਆ, ਸੋਲਵ ਕਰਨਾ ਇਸ ਇਕੁਏਸ਼ਨ ਨੂੰ, ਇਮੈਜਿਨਰੀ ਪਾਰਟ ਜਿਹੜਾ ਇਹਨੂੰ ਆਪਾਂ ਕੀ ਕਰਨਾ, ਕੰਸੀਡਰ ਨਹੀਂ ਕਰਨਾ। ਹੁਣ ਇਮੈਜਿਨਰੀ ਪਾਰਟ ਜਿਹੜਾ ਉਹਨੂੰ ਅਲੱਗ ਕਰ ਦੇਣਾ ਮੈਂ। ਜਦੋਂ ਇਮੈਜਿਨਰੀ ਪਾਰਟ ਨੂੰ ਅਲੱਗ ਕੀਤਾ ਤਾਂ ਇਕੁਏਸ਼ਨ ਬਣ ਜਾਣੀ R1 ਡਿਵਾਈਡਡ ਬਾਈ 1 ਡਿਵਾਈਡਡ ਬਾਈ C1, ਇਹ ਬਣ ਜਾਣੀ R2 ਡਿਵਾਈਡਡ ਬਾਈ 1 ਡਿਵਾਈਡਡ ਬਾਈ C2। ਠੀਕ ਆ, ਸੋ C1 ਉੱਪਰ ਚਲਾ ਜਾਣਾ, ਇਹ ਬਣ ਜਾਣਾ R1 C1 ਇਜ਼ ਇਕੁਅਲ ਟੂ R2 C2। ਠੀਕ ਆ, ਸੋ ਇੱਥੋਂ C1 ਦੀ ਵੈਲਿਊ ਫਾਈਂਡ ਆਊਟ ਕਰ ਸਕਦਾ ਮੈਂ। C1 ਜਿਹੜਾ ਇੱਥੇ ਰਹਿ ਜਾਣਾ ਹੈ R2 ਡਿਵਾਈਡਡ R2 ਮਲਟੀਪਲਾਈ ਬਾਈ C2, R1 ਜਿਹੜਾ ਸੀ ਥੱਲੇ ਜਾ ਕੇ ਆ ਬਣ ਗਿਆ, ਇੱਥੇ ਡਿਵਾਈਡ ਹੋ ਗਿਆ। ਠੀਕ ਆ, ਸੋ ਇੱਥੋਂ ਮੇਰੇ ਕੋਲ ਕੀ ਹੋਇਆ, C1 ਦੀ ਵੈਲਿਊ ਆ ਗਈ। ਠੀਕ ਆ, ਸੋ ਇਹ ਜਿਹੜਾ ਬੜੀ ਸਿੰਪਲ ਇਕੁਏਸ਼ਨ ਆ, ਬੜਾ ਸਿੰਪਲ ਮੈਥਡ ਆ, ਜਿਹਦੇ ਨਾਲ ਮੈਂ ਕੀ ਆ ਆਪਣੀ ਅਨਨੋਨ ਕਪੈਸਿਟੈਂਸ ਜਿਹੜਾ ਉਹਦੀ ਵੈਲਿਊ ਜਿਹੜੀ ਆ ਉਹਨੂੰ ਆਰਾਮ ਨਾਲ ਮੇਅਰ ਕਰ ਸਕਦਾ। C1 ਅਨਨੋਨ ਹੈ ਤੇ ਇਹਦੀ ਵੈਲਿਊ ਨੂੰ ਮੈਂ ਆਰਾਮ ਨਾਲ ਮੇਅਰ ਕਰ ਸਕਦਾ। ਕੋਈ ਵੀ ਵੇਰੀਏਬਲ ਪਾਰਟ ਨਹੀਂ ਹੁੰਦਾ ਇਹਦੇ ਵਿੱਚ, ਤੇ ਜਿਹੜੀ ਰੈਜ਼ਿਸਟੈਂਸ ਹੁੰਦੀ ਨॉन ਇੰਡਕਟਿਵ ਰੈਜ਼ਿਸਟੈਂਸ ਹੁੰਦੀ ਹੈ, ਇਹਦੀ ਕੋਈ ਇੰਡਕਟੈਂਸ ਨਹੀਂ ਹੁੰਦੀ ਰੈਜ਼ਿਸਟੈਂਸ ਦੀ। ਐਡਵਾਂਟੇਜ ਇਹਦੇ ਇਹ ਆ ਕਿ ਬੜਾ ਸਿੰਪਲ ਮੈਥਡ ਹੁੰਦਾ ਆ ਇਹ। ਠੀਕ ਆ, ਦੇਖੋ ਤੁਸੀਂ ਇਹਦੇ ਵਿੱਚ ਸਿਰਫ ਦੋ ਰੈਜ਼ਿਸਟੈਂਸ ਤਾਂ ਦੋ ਕਪੈਸਿਟੈਂਸ ਆ ਤੇ ਚਾਰ ਲਾਈਨਾਂ ਦੀ ਇਹਦੀ ਸਾਰੀ ਇਕੁਏਸ਼ਨ ਆ। ਠੀਕ ਆ, ਤੇ ਸੈਕੰਡ ਐਡਵਾਂਟੇਜ ਇਹੀ ਆ ਕਿ ਚਾਰ ਲਾਈਨਾਂ ਦੀ ਇਕੁਏਸ਼ਨ ਆ ਤੇ ਇਹਦੀ ਕੈਲਕੂਲੇਸ਼ਨ ਬੜੀ ਈਜ਼ੀ ਹੁੰਦੀ ਹੈ। ਠੀਕ ਹੈ, ਤੇ ਡਿਸਐਡਵਾਂਟੇਜ ਕੀ ਆ ਹੁਣ ਇਹਦਾ, ਡਿਸਐਡਵਾਂਟੇਜ ਦਾ ਸਭ ਤੋਂ ਵੱਡਾ ਦੇਖੋ ਇਹ ਆ ਕਿ ਇਹਨੂੰ ਬੈਲੈਂਸ ਕਰਨਾ ਬਹੁਤ ਮੁਸ਼ਕਿਲ ਹੈ। ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਇਹਦੇ ਵਿੱਚ ਕੋਈ ਵੀ ਆਪਾਂ ਵੇਰੀਏਬਲ ਰੈਜ਼ਿਸਟੈਂਸ ਜਾਂ ਕੋਈ ਵੀ ਵੇਰੀਏਬਲ ਕਪੈਸਿਟਰ ਜਿਹੜਾ ਹੁੰਦਾ ਇਹਦੇ ਵਿੱਚ ਆਪਾਂ ਨਹੀਂ ਯੂਜ਼ ਕਰਦੇ। ਠੀਕ ਆ, ਸੋ ਜਿਹਦੇ ਕਰਕੇ ਕੀ ਆ, ਜੇ ਪਰਫੈਕਟਲੀ ਆਪਾਂ ਬੈਲੈਂਸ ਕਰਨਾ ਹੈ ਆਪਣਾ ਜਿਹੜਾ ਬ੍ਰਿਜ ਹੈ ਇਹਨੂੰ, ਤਾਂ ਉਹਦੇ ਵਾਸਤੇ ਕੀ ਆ, ਜਿਹੜੇ ਕਪੈਸਿਟਰ ਔਰ ਡਾਇਲੈਕਟ੍ਰਿਕ ਲਾਸ ਤੋਂ ਫ੍ਰੀ ਹੋਣੇ ਚਾਹੀਦੇ ਆ। ਬਟ ਕਪੈਸਿਟਰ ਜਿਹੜੇ ਹੁੰਦੇ ਡਾਇਲੈਕਟ੍ਰਿਕ ਲਾਸ ਵਿੱਚ ਹੁੰਦਾ ਡਾਇਲੈਕਟ੍ਰਿਕ ਲਾਸ ਕੀ ਹੁੰਦਾ, ਇਹ ਆਪਾਂ ਲਾਸਟ ਟਾਈਮ EMII ਦੇ ਵਿੱਚ ਵੀ ਸਟੱਡੀ ਕੀਤਾ ਸੀਗਾ ਕਿ ਕਪੈਸਿਟਰ ਦੇ ਵਿੱਚ ਜਿਹੜਾ ਬਾਰ-ਬਾਰ ਚਾਰਜਿੰਗ ਡਿਸਚਾਰਜਿੰਗ ਕਰਕੇ ਹੀਟ ਲਾਸ ਹੁੰਦਾ ਉਹ ਡਾਇਲੈਕਟ੍ਰਿਕ ਲਾਸ ਹੁੰਦਾ। ਸੋ ਕਪੈਸਿਟਰ ਦੇ ਵਿੱਚ ਹੋਣਾ ਹੀ ਹੋਣਾ। ਠੀਕ ਆ, ਸੋ ਇਸ ਕਰਕੇ ਇੰਪੋਸੀਬਲ ਹੁੰਦਾ ਆ ਕਿ ਆਪਾਂ ਬੈਲੈਂਸ ਸਰਕਟ ਨੂੰ ਜਿਹੜਾ ਇਹਦੇ ਵਿੱਚ ਕਰਨਾ
ਬੈਲੈਂਸ ਸਰਕਟ ਨੂੰ ਬਣਾਉਣਾ, ਇਹਦੇ ਵਿੱਚ ਜਾ ਕੇ ਸਰਕਟ ਨੂੰ ਬੈਲੈਂਸ ਕਰਨਾ, ਇਹਦੇ ਵਿੱਚ ਜਿਹੜਾ ਹੁੰਦਾ ਇੱਕ ਇੰਪੋਸੀਬਲ ਜਿਹਾ ਟਾਸਕ ਹੁੰਦਾ, ਠੀਕ ਆ। ਸੋ ਆਪਾਂ ਨੂੰ ਜਿਹੜੀਆਂ ਆ ਬੜੀਆਂ ਹੀ ਧਿਆਨ ਦੇ ਨਾਲ R1 ਤੇ R2 ਦੀ ਵੈਲਿਊਜ਼ ਜਿਹੜੀਆਂ ਹੁੰਦੀਆਂ ਉਹਨੂੰ ਚੂਜ਼ ਕਰਨਾ ਪੈਂਦਾ ਤਾਂ ਕਿ ਜਿਹੜਾ ਮੇਰਾ ਸਰਕਟ ਹੋਵੇ ਬੈਲੈਂਸ ਹੋ ਜਾਵੇ। ਬਟ ਐਡਵਾਂਟੇਜ ਇਹਦੇ ਮੇਨ ਇਹੀ ਹੈ ਕਿ ਇੱਕ ਤਾਂ ਬਹੁਤ ਸਿੰਪਲ ਹੁੰਦਾ ਬ੍ਰਿਜ, ਤੇ ਬਣਾਉਣਾ ਵੀ ਬੜਾ ਈਜ਼ੀ ਆ, ਤੇ ਸੈਕਿੰਡ ਇਹ ਹੈ ਕਿ ਇਹਦੀ ਕੈਲਕੂਲੇਸ਼ਨ ਬਹੁਤ ਈਜ਼ੀ ਹੁੰਦੀ ਹੈ, ਜਿਹਦੇ ਕਰਕੇ ਆਪਣਾ ਟਾਈਮ ਵੀ ਬਚ ਜਾਂਦਾ। ਸੋ ਡਿਸੌਰਟੇ ਤੋਂ ਬਾਅਦ ਆਪਾਂ ਸ਼ੇਅਰਿੰਗ ਬ੍ਰਿਜ ਜਿਹੜਾ ਇਹਨੂੰ ਸਟੱਡੀ ਕਰਨਾ। ਸ਼ੇਅਰਿੰਗ ਬ੍ਰਿਜ ਜਿਹੜਾ ਹੁੰਦਾ ਇਹਦੇ ਵਿੱਚ ਆਪਾਂ ਕਪੈਸਿਟੈਂਸ ਵੀ ਮੇਅਰ ਕਰ ਸਕਦੇ ਹਾਂ ਤੇ ਡਾਇਲੈਕਟ੍ਰਿਕ ਲਾਸ ਵੀ ਮੇਅਰ ਕਰ ਸਕਦੇ, ਠੀਕ ਹੈ। ਯਾਦ ਰੱਖਿਓ ਜਿਹੜਾ ਆਪਣੇ ਕੋਲ ਇਹ ਹੁੰਦਾ ਇਹ ਸ਼ੇਅਰਿੰਗ। ਸੋ ਜੇ ਆਪਾਂ ਇਹਦੇ ਬ੍ਰਿਜ ਦੇ ਬਾਰੇ ਪੜ੍ਹੀਏ ਤਾਂ ਕੀ ਹੁੰਦਾ, ਤਾਂ ਕਹਿੰਦਾ ਸ਼ੇਅਰਿੰਗ ਬ੍ਰਿਜ ਯੂਜ਼ ਫॉर ਮੇਅਰਮੈਂਟ ਕਪੈਸਿਟੈਂਸ ਆਫ ਦਾ ਕਪੈਸਿਟਰ, डिसिपेशन फैक्टर, प्रॉपर्टीज ऑफ एन इंसुलेटर, कैपेसिटर बुशिंग्स, इंसुलेटिंग ऑयल एंड अदर इंसुलेटिंग, यानी कि जिन्हें भी इंसुलेटिंग मटीरियल आ जिन्हें इंसुलेशन मेयर करनी है, कैपेसिटेंस मेयर करनी है, ठीक है। सॉरी इंसुलेशन नहीं, जिन्होंने आप कैपेसिटेंस मेयर करनी है, डायलैक्ट्रिक लॉस मेयर करना, तो ब्रिज जो होंगे इन्हें यूज़ कर सकता मैं, ठीक है। सो बहुत कॉमनली यूज़ किया जाता है AC ब्रिज होंगे, AC सप्लाई के उपर वर्क करता। देखो जी सप्लाई कि दी इन्होंने AC सप्लाई दी, सो AC के उपर वर्क करता। बाकी ये भी देखो जिन्ने भी ब्रिज आप पढ़े एक चीज़ तो कॉमन आ भी उन्होंने बैलेंस करना पैंदा, ठीक है ना। जिन्ने भी ब्रिज आप पढ़े उन्होंने बैलेंस करा तो ही सही तरीके वर्क करेंगे, जो आप उन्होंने बैलेंस नहीं ना किया तो सही तरीके वर्क नहीं करने। ये चीज़ अपने माइंड में रखियो, ये चीज़ हमेशा याद रखियो, ठीक है। सो ये देखते हैं होंगे की है। सो सब तो पहले ये C1 होंगे, C1 आ वैल्यू है मेरे को फिक्स कैपेसिटर होंगे, ठीक है, जिसकी वैल्यू आप फाइंड आउट करनी होंगी है, ठीक है। वेरीएबल नहीं होंगे, फिक्स होंगे जिसकी वैल्यू आप फाइंड आउट करनी। R1 की है, R1 मेरे को रजिस्टेंस है जी की रिप्रजेंट करती पे कैपेसिटर के लॉस को रिप्रजेंट करती पई है, ठीक है। एक्सटर्नल रजिस्टेंस नहीं लाई हुई आप कोई सर्किट एज्यूम किया है जो कैपेसिटर के लॉस हो रहा है वो लॉस की है R1 रजिस्टेंस है, ठीक है। C2 की है, एक C2 की है स्टैंडर्ड रजिस्टेंस है, कोई भी किसी भी तरह का स्टैंडर्ड कैपेसिटर हो सकता जिसकी मैंने वैल्यू पता है, ठीक है। जो C2 है इसकी है वैल्यू मैंने पता है, बट आप कंसीडर कर लिया कि कोई भी लॉस नहीं होना, ठीक है। सो वो लिखा है C2 है स्टैंडर्ड कैपेसिटर का टर्म, स्टैंडर्ड कैपेसिटर मीनस द कैपेसिटर इज फ्री फ्रॉम लॉस, ठीक है। स्टैंडर्ड कैपेसिटर फ्री फ्रॉम लॉस है, यदी वैल्यू अपन पता है। R3 मेरे को आ गई रजिस्टेंस जिसकी कोई इंडक्टेंस नहीं है, ठीक है। सो इनू आप कह सकते हैं नॉन इंडक्टिव रजिस्टेंस। C4 सॉरी की आ गया मेरे को C4 आ गया वेरीएबल कैपेसिटेंस, देखो एरो बनाया ना, एरो का मतलब वेरीएबल। सो C4 जो वेरीएबल कैपेसिटर आ गया, तो जोड़ा मेरे को पैरल के मेरे को R4 लगाया हुआ ये की है मेरे को वेरीएबल नॉन इंडक्टिव रजिस्टेंस आ, ठीक है। सो C4 के पैरल की लाया हुआ आप R4 लाया हुआ, तो C4 भी वेरीएबल आ, R4 भी वेरीएबल आ। बाकी वोल्टेज की मैं गल करा E1 E3 सेम होने इतने E2 तो R4 सेम होने, ठीक है। ਜਾਂ फिर तुम डिनेशन इनू E2 भी दे सकते हो, कोई इशू नहीं, चाहे इनू E3 देना, बट जिहड़ियां पैरेलल च ब्रांचेज उन्होंने वोल्टेज सेम रहनी है, E1 E3 सेम है, E2 E4 सेम है, ओके। करंट की जो मैं गल करा I1 इधरों फ्लो किया, I1 इधर आया, ठीक है। सो सीरीज़ के इन्हों करंट सेम होना, सेम ही सीरीज़ के करंट इन्होंने सेम होना, ओके। सो जे इनू लिखना तुम I2 भी लिख सकते हो, बट I1 इज इक्वल टू I2 आ जाना, फिर तो I3 इज इक्वल टू I4 आ जाना, ओके। ये चीज़ भी तुम अपने माइंड के याद रखियो। सो जो जो मेरा ब्रिज होगा पूरी तरह बैलेंस होगा, यानी कि जीरो करंट फ्लो करूगा डिटेक्टर के थ्रू, आ जो डिटेक्टर एक्चुअल गलवेनोमीटर होंगे है, ठीक है, जो कि मिली एम्पीयर के करंट मेयर करता। सो जो भी मैं ब्रिज जो उन्होंने बैलेंस कंडीशन के होगा तो जीरो करंट पास होगा जो डिटेक्टर ये तो जो शो करूगा कि पोटेंशियल डिफरेंस कि मेरा डिटेक्टर के क्रॉस किया जीरो, ठीक है। सो वैन ब्रिज इज बैलेंस कंडीशन जीरो करंट पासिस थ्रू द डिटेक्टर विच शोज दैट द पोटेंशियल डिफरेंस द डिटेक्टर इज जीरो, पोटेंशियल डिफरेंस अक्रॉस द डिटेक्टर इज जीरो, यानी कि जो डिटेक्टर है क्रॉस पोटेंशियल डिफरेंस की होगा। सो बैलेंस कंडीशन के हुण देखो की होगा, बैलेंस कंडीशन के ना Z1 डिवाइडेड बाय Z2 इज इक्वल टू Z3 डिवाइडेड बाय वही जी आप सेम इक्वेशन पिछे कीतियां अपने को वही इक्वेशन आ जाएगी Z1 डिवाइडेड बाय Z2 तो Z3 डिवाइडेड बाय Z4। सो इत्थे थोड़ी जी एक करैक्शन तुसीं कर लियो, डायग्राम थोड़ी जी मिस्टेक आ, इनू तुसीं E3 कर लियो, ठीक है, तो इनू तुसीं E2 कर लियो, ठीक है। क्योंकि देखो ना अपने को सैकेंड ब्रांच है, थर्ड ब्रांच है, तो फोर्थ ब्रांच है। सो बाय मिस्टेक इतने E2 तो E3 लिख हो गया, इनू करैक्ट कर लियो, बाकी सारा ठीक है। सो हुण देखो Z1 डिवाइडेड बाय Z2, Z1 यानी कि जोड़ा Z1 डिवाइडेड बाय Z2 यानी कि यदी तो यदी जी वोल्टेज ड्रॉप होगी डिवाइड होकर इज इक्वल टू कितने होगी Z3 डिवाइड बाय Z4 दे। सो इनू जो आप क्रॉस मल्टीप्लिकेशन करेंगे Z1 Z4 इज इक्वल टू Z2 Z3, ओके। इनू हुण आपां जे सॉल्व करना होगा तो की होगा, हुण देखो मेरे को Z1 इंटू याद रखियो Z1 Z4 इज इक्वल टू Z2 Z3। सो Z1 की वैल्यू जो मैं देखा ये मेरे को एक रजिस्टेंस का कैपेसिटेंस है, सो वही आप लिखती R1 प्लस 1 डिवाइडेड बाय J ओमेगा C1। तो सैकेंड मेरे को की सी Z4 ਦੇ मेरे को देखो इतने तो सीरीज रजिस्टेंस लगी आ, बट इतने पैरल च लगी आ, इस करके हुण इतने R4 डिवाइडेड बाय आना, ठीक है। इतने की सी इतने प्लस हो गया ना, इतने की होया सी इतने प्लस हो गया, बट इतने हुण प्लस इस करके होया सी बिकॉज इतने R1 सीरीज के लगा होया सी, बट इतने डिवाइड होना आ, क्यों डिवाइड होना, क्योंकि इतने पैरल के लगी हुई है रजिस्टेंस, ठीक है। सो R4 डिवाइडेड बाय 1 प्लस J ओमेगा C4 R4, ठीक है। सो इतने मेरे को होना R4 पैरल च लगी करके इतने वैल्यू जी थोड़ी जी चेंज होनी है। उस तो बाद Z1 Z2 इज इक्वल टू की सीगा Z2 Z3, ठीक है। Z1 Z4 इज इक्वल टू Z2 Z3, Z2 की वैल्यू की आनी है मेरे को Z2 मेरे को हैगी आ
ਸੌਰੀ Z2 ਮੇਰੇ ਕੋਲ ਆਇਆ, ਠੀਕ ਹੈ। ਇੱਥੇ ਵੀ ਥੋੜ੍ਹਾ ਜਿਹਾ ਚੇਂਜ ਕਰ ਲਿਓ ਇਹਨੂੰ, ਨਹੀਂ ਤਾਂ ਕਨਫਿਊਜ਼ਨ ਹੋਊਗੀ। ਇਹਨੂੰ E3 ਕਰ ਲਿਓ ਅਤੇ ਇਹਨੂੰ E2 ਕਰ ਲਿਓ, ਓਕੇ। ਸੋ Z2 ਅਤੇ Z3, Z2 ਜਿਹੜੀ ਆ ਉਹਦੇ ਵਿੱਚ ਕੀ ਲੱਗਾ, ਕਪੈਸਿਟਰ ਲੱਗਾ ਹੋਇਆ, ਕੱਲਾ ਕਪੈਸਿਟਰ ਆ, ਠੀਕ ਆ। ਸੋ ਇਹਦੇ ਵਿੱਚ 1/j⍵C2। Z3 ਦੇ ਵਿੱਚ ਕੱਲੀ ਰੈਜ਼ਿਸਟੈਂਸ ਲੱਗੀ ਹੋਈ, ਸੋ R3 ਹੈਗਾ, ਠੀਕ ਆ। ਸੋ ਇਹ ਕੁਐਸਚਨ ਨੂੰ ਜਦੋਂ ਆਪਾਂ ਪੂਰੀ ਤਰ੍ਹਾਂ ਨਾਲ ਸੋਲਵ ਕਰਨਾ ਹੈ, ਠੀਕ ਹੈ, ਇਹਦੇ ਵਿੱਚੋਂ R1 ਪਲੱਸ 1j⍵C1, ਠੀਕ ਹੈ, ਅਤੇ R4 ਇਜ਼ ਇਕੁਅਲ ਟੂ ਕੀ ਆਇਆ ਨਾ, R3 ਡਿਵਾਈਡਡ ਬਾਈ, ਇਹਨੂੰ ਮਲਟੀਪਲਾਈ ਕਰਤਾ ਨਾ ਇਹਦੇ ਨਾਲ, ਅਤੇ ਆਹ ਵਾਲੀ ਜਿਹੜੀ ਵੈਲਿਊ ਸੀ ਇਹਨੂੰ ਆਪਾਂ ਇੱਧਰਲੇ ਪਾਸੇ ਲੈ ਕੇ ਆਏ, ਠੀਕ ਆ। ਆਹ ਜਿਹੜੀ ਵੈਲਿਊ ਆ ਥੱਲੇ ਆ, ਇਹਨੂੰ ਆਪਾਂ ਇੱਧਰ ਲੈ ਗਏ, ਇਸੇ ਕਰਕੇ ਇੱਧਰ R4 ਇਕੱਲਾ ਰਹਿ ਗਿਆ, ਠੀਕ ਆ। ਅਤੇ ਆਹ ਵਾਲੀ ਵੈਲਿਊ ਨੂੰ ਪੂਰੀ ਨੂੰ ਆਪਾਂ ਇੱਧਰ ਲੈ ਗਏ ਅਤੇ ਇਹਨੂੰ ਉੱਪਰ ਮਲਟੀਪਲਾਈ ਕਰਤਾ, ਸੋ ਮੇਰੇ ਕੋਲ ਆਹ ਵੈਲਿਊ ਆ ਗਈ ਆ, ਠੀਕ ਆ। ਦੈਨ ਉਸ ਤੋਂ ਬਾਅਦ ਆਪਾਂ ਕੀ ਕੀਤਾ, ਜਿਹੜੀਆਂ ਕੁਐਸਚਨ ਸੀ ਉਹਨੂੰ ਮਲਟੀਪਲਾਈ ਕਰਤਾ ਸਿੰਪਲੀ। ਸੋ ਇਹਦੇ ਨਾਲ R4 ਨੂੰ ਮਲਟੀਪਲਾਈ ਕੀਤਾ, R1 R4, ਠੀਕ ਆ, ਮਾਈਨਸ ਇਹਦੇ ਵਿੱਚ ਹੁਣ ਕੀ ਹੋਇਆ, R4 ਬ੍ਰੈਕਟ ਓਪਨ ਹੋਈ ਨਾ, ਇਸ ਕਰਕੇ ਮਾਈਨਸ ਦੇ ਵਿੱਚ ਕਨਵਰਟ ਹੋ ਗਿਆ। ਸੋ R4 ਡਿਵਾਈਡਡ ਬਾਈ ω×C1। ਸੋ ਇਮੈਜਿਨਰੀ ਪਾਰਟ ਆਪਣੇ ਕੋਲ J ਸੀਗਾ, ਠੀਕ ਹੈ। J ਨੂੰ ਆਪਾਂ ਉੱਪਰ ਲੈ ਗਏ, ਜਦੋਂ ਇਹਨੂੰ ਉੱਪਰ ਲੈ ਕੇ ਤਾਂ ਜਿਹੜਾ ਪੋਜ਼ੀਟਿਵ ਸੀਗਾ ਨੈਗੇਟਿਵ ਦੇ ਵਿੱਚ ਕਨਵਰਟ ਹੋ ਗਿਆ, ਠੀਕ ਹੈ। ਸੋ ਜੇ ਆਪਾਂ ਇੱਥੇ ਵੀ ਦੇਖੋ, ਜੇ ਆਪਾਂ ਇਹਨੂੰ ਲਿਖਣਾ ਹੋਵੇ ਨਾ J ਡਿਵਾਈਡਡ ਬਾਈ ω×C1, ਤਾਂ ਇੱਥੇ ਮਾਈਨਸ ਦਾ ਸਾਈਨ ਆਉਣਾ ਸੀ, ਬਟ ਆਪਾਂ ਥੱਲੇ j⍵C1 ਸਿੱਧਾ ਲਿਖਿਆ ਸੀ, ਇਸ ਕਰਕੇ ਇੱਥੇ ਪੋਜ਼ੀਟਿਵ ਦਾ ਸਾਈਨ ਸੀ। ਸਿਮਿਲਰਲੀ ਆ ਦੇਖੋ, ਹੁਣ ਇੱਥੇ ਉਹੀ ਚੀਜ਼ ਕੀਤੀ, ਆਪਾਂ J ਨੂੰ ਉੱਪਰ ਲੈ ਕੇ ਗਏ ਤਾਂ ਮਾਈਨਸ ਦਾ ਸਾਈਨ ਅੱਗੇ ਆ ਗਿਆ, ਠੀਕ ਹੈ। ਸੋ R3 ਡਿਵਾਈਡਡ ਬਾਈ ω×C1, ਇਹ ਮਲਟੀਪਲਾਈ ਕਰਤੀ ਨਾ ਪੂਰੀ ਕੁਐਸਚਨ, ਆਪਾਂ ਅੰਦਰ ਮਲਟੀਪਲਾਈ ਕਰਤੀ ਆ ਹੁਣ, ਓਕੇ। ਸੋ ਇਕੁਏਟਿੰਗ ਦਾ ਰੀਅਲ ਐਂਡ ਜੇ ਆਪਾਂ ਇੱਥੋਂ ਰੀਅਲ ਅਤੇ ਇਮੈਜਿਨਰੀ ਪਾਰਟ ਅਲੱਗ-ਅਲੱਗ ਕਰ ਲਈਏ ਤਾਂ ਕੀ ਹੋਊਗਾ, ਹੁਣ ਆਪਣੇ ਕੋਲ ਇੱਥੇ ਕੀ ਆ, R1 ਇਜ਼ ਇਕੁਅਲ ਟੂ ਮੇਰੇ ਕੋਲ ਕੀ ਬਣ ਜਾਣਾ ਹੈ, R3 C4 ਡਿਵਾਈਡਡ ਬਾਈ C2, ਠੀਕ ਆ। ਸੋ ਇਹ ਕੁਐਸਚਨ 1 ਆ ਗਈ ਆ, ਅਤੇ ਜੇ ਮੈਂ ਇਮੈਜਿਨਰੀ ਪਾਰਟ ਅਲੱਗ-ਅਲੱਗ ਕੱਢਣੇ ਹੁਣ ਤਾਂ ਮੇਰੇ ਕੋਲ ਕੀ ਆਉਣਾ, C1 ਇਜ਼ ਇਕੁਅਲ ਟੂ C2 ਅਤੇ R4 ਡਿਵਾਈਡਡ ਬਾਈ R3, ਠੀਕ ਆ। ਸੋ ਇਹ ਮੇਰੇ ਕੋਲ ਕੀ ਆ ਜਾਣੇ ਆ, ਇਹਦੇ ਰੀਅਲ ਪਾਰਟ ਅਤੇ ਇਮੈਜਿਨਰੀ ਪਾਰਟ ਜਿਹੜੇ ਆ ਇਹ ਅਲੱਗ-ਅਲੱਗ ਹੋ ਜਾਣੇ ਆ। ਬਾਕੀ ਇਹਦੇ ਵਿੱਚ ਹੁਣ ਦੇਖੋ, ਇਹਦੇ ਵਿੱਚ ਵੈਸੇ ਤਾਂ ਜਿਹੜਾ ਰੀਅਲ ਪਾਰਟ ਸੀ ਉਹ R1 ਅਤੇ R4 ਸੀਗੇ, ਬਟ R4 ਇੱਥੇ ਆਪਾਂ 2 ਵਾਰ ਆ ਗਿਆ ਨਾ, R4 ਅਤੇ R4 ਜਿਹੜੇ ਆ ਨਾ ਇਕੁਅਲ ਹੋ ਜਾਣੇ, ਯਾਨੀ ਕਿ R1 ਇਕੁਏਸ਼ਨ ਕੀ ਬਣੀ ਸੀ, R1 R4 ਇਜ਼ ਇਕੁਅਲ ਟੂ R3 R4 ਡਿਵਾਈਡ ਬਾਈ C4 ਡਿਵਾਈਡ C2, ਠੀਕ ਹੈ। ਬਟ R4 ਅਤੇ R4 ਕੱਟੇ ਗਏ, ਇਸ ਕਰਕੇ R ਇਜ਼ ਇਕੁਅਲ ਟੂ R3 ਮਲਟੀਪਲਾਈ ਬਾਈ C4 ਡਿਵਾਈਡ ਬਾਈ C2 ਆ ਗਿਆ, ਇਹ ਕੁਐਸਚਨ 1 ਬਣ ਗਈ ਸੀਗਾ। ਸਿਮਿਲਰਲੀ ਇੱਥੇ ਇਮੈਜਿਨਰੀ ਪਾਰਟ ਦੇ ਵਿੱਚ C1 ਇਜ਼ ਇਕੁਅਲ ਟੂ C2, ਜਦੋਂ ਆਪਾਂ ਸਾਰੇ ਨੂੰ ਕ੍ਰੋਸ ਮਲਟੀਪਲੀਕੇਸ਼ਨ ਕਰਨਾ ਤਾਂ ਇਹਦੇ ਵਿੱਚ ਵੀ ਕੀ ਆ ਮੇਰੇ ਕੋਲ, ਕਟਿੰਗ ਕ੍ਰੋਸ ਕਟਿੰਗ ਹੋ ਕੇ ਤਾਂ ਮੇਰੇ ਕੋਲ ਜਿਹੜੀ ਫਾਈਨਲ ਵੈਲਿਊ ਬਣੀ C2 ਬ੍ਰੈਕਟ ਸਟਾਰਟ R4 ਡਿਵਾਈਡਡ ਬਾਈ R3 ਬਣ ਜਾਣੀ, ਇਕੁਏਸ਼ਨ 2 ਬਣ ਜਾਣੀ, ਠੀਕ ਆ। ਸੋ ਦਾ ਇਕੁਏਸ਼ਨ 1 ਐਂਡ 2 ਆਰ ਦਾ ਬੈਲੈਂਸਡ ਇਕੁਏਸ਼ਨ ਐਂਡ ਇਟ ਇਜ਼ ਫਰੀ ਫਰੋਮ ਫਰੀਕੁਐਂਸੀ, ਯਾਨੀ ਕਿ ਜਿਹੜੀਆਂ ਬੈਲੈਂਸ ਇਕੁਏਸ਼ਨ ਹੈ ਫਰੀਕੁਐਂਸੀ ਦੇ ਉੱਪਰ ਕੋਈ ਇਫੈਕਟ ਨਹੀਂ ਪਊਗਾ। ਸੋ ਇੱਥੋਂ ਆਪਾਂ ਦੇਖੋ, ਇਹਦੇ ਵਿੱਚੋਂ ਵੀ ਆਪਾਂ C1 ਦੀ ਵੈਲਿਊ ਕੱਢ ਸਕਦੇ ਹਾਂ, ਜਾਂ C2 ਦੀ ਵੈਲਿਊ ਜਿਹੜੀ ਹੈ, C2 ਦੀ ਵੈਲਿਊ ਤਾਂ ਆਪਣਾ ਨੋਨ ਹੀ ਆ, C1 ਦੀ ਵੈਲਿਊ ਹੀ ਫਾਈਂਡ ਆਊਟ ਕਰਨੀ, C1 ਕੀ ਆ ਅਨਨੋਨ ਰੈਜ਼ਿਸਟੈਂਸ, ਉਹਦੀ ਵੈਲਿਊ ਆਪਾਂ ਇੱਥੋਂ ਫਾਈਂਡ ਆਊਟ ਕਰ ਸਕਦੇ ਹਾਂ ਈਜ਼ੀਲੀ। ਸੋ ਐਡਵਾਂਟੇਜ ਕੀ ਆ, ਕਿ ਐਡਵਾਂਟੇਜ ਆ ਦੇਖੋ ਲਾਸਟ ਦੇ ਵਿੱਚ ਫਰੀ ਫਰੋਮ ਦਾ ਫਰੀਕੁਐਂਸੀ, ਸੋ ਫਰੀਕੁਐਂਸੀ ਦਾ ਕੋਈ ਇਫੈਕਟ ਨਹੀਂ ਪੈਂਦਾ, ਸੋ ਬੈਲੈਂਸਡ ਇਕੁਏਸ਼ਨਸ ਆਰ ਫਰੀ ਫਰੋਮ ਫਰੀਕੁਐਂਸੀ। ਸੈਕੰਡ ਐਡਵਾਂਟੇਜ ਕੀ ਆ, ਦਾ ਅਰੇਂਜਮੈਂਟ ਆਫ ਦਾ ਬ੍ਰਿਜ ਇਜ਼ ਲੈਸ ਕਾਸਟਲੀ ਐਜ਼ ਕੰਪੇਅਰ ਟੂ ਦਾ ਅਦਰ ਬ੍ਰਿਜਸ, ਠੀਕ ਆ। ਬਿਕੋਜ਼ ਇਹਦੇ ਵਿੱਚ ਬਾਕੀ ਜੇ ਆਪਾਂ ਬ੍ਰਿਜਸ ਦੀ ਗੱਲ ਕੀਤੀ ਜਾਵੇ, ਠੀਕ ਹੈ, ਡਿਸੋਟੇ ਦੇਖੋ, ਡਿਸੋਟੇ ਜਿਹੜਾ ਬ੍ਰਿਜ ਹੁੰਦਾ ਨਾ, ਇਹ ਆਪਣੇ ਕੋਲ ਇਹਦਾ ਕੋਈ ਜ਼ਿਆਦਾ ਕਾਸਟ ਨਹੀਂ ਹੁੰਦਾ, ਇਹ ਸਭ ਤੋਂ ਸਸਤਾ ਬ੍ਰਿਜ ਕਹਿ ਸਕਦੇ, ਬਟ ਇਹਦੇ ਵਿੱਚ ਸਭ ਤੋਂ ਮੇਨ ਪ੍ਰੋਬਲਮ ਇਹੀ ਸੀਗੀ ਕਿ ਇਹਨੂੰ ਬੈਲੈਂਸ ਕਰਨਾ ਬਹੁਤ ਮੁਸ਼ਕਿਲ ਸੀਗਾ, ਠੀਕ ਆ। ਬਟ ਜੇ ਆਪਾਂ ਮੈਕਸਵੈਲ ਬ੍ਰਿਜ ਦੇ ਨਾਲ ਇਹਨੂੰ ਕੰਪੇਅਰ ਕਰੀਏ ਤਾਂ ਜਿਹੜੀ ਕਾਸਟ ਆ ਉਹ ਘੱਟ ਹੁੰਦੀ ਹੈ, ਠੀਕ ਹੈ, ਇੰਨੀ ਜ਼ਿਆਦਾ ਆਪਾਂ ਨੂੰ ਕਾਸਟ ਨਹੀਂ ਪੈਂਦੀ। ਸੋ ਇਹ ਆਪਣੇ ਕੋਲ ਸੀਗਾ ਸ਼ੇਅਰਿੰਗ ਬ੍ਰਿਜ ਸੀ, ਜਿਹਦੇ ਨਾਲ ਕਪੈਸਿਟੈਂਸ ਅਤੇ ਡਾਇਲੈਕਟ੍ਰਿਕ ਲਾਸ ਜਿਹੜਾ ਹੁੰਦਾ ਇਹਦਾ ਮੇਅਰ ਕਰ ਸਕਦੇ ਹਾਂ। ਸੋ ਇਹ ਸੀਗਾ ਆਪਣਾ ਚੈਪਟਰ ਸੀਗਾ, ਜਿਹਦੇ ਵਿੱਚ ਆਪਾਂ 4 ਤਰ੍ਹਾਂ ਦੇ ਬ੍ਰਿਜ ਮੇਅਰ ਨਹੀਂ ਸਟੱਡੀ ਕੀਤੀ ਆ, ਠੀਕ ਹੈ। 4 ਤਰ੍ਹਾਂ ਦੇ ਬ੍ਰਿਜ ਜਿਹੜੇ ਇਹਨਾਂ ਨੂੰ ਸਟੱਡੀ ਕੀਤੇ ਆ ਅਲੱਗ-ਅਲੱਗ ਮੇਅਰਮੈਂਟ ਵਾਸਤੇ। ਸੋ ਮੇਅਰਮੈਂਟ ਕਿਹੜੀ ਸੀਗੀ, ਆਪਾਂ ਇੰਡਕਟੈਂਸ ਮੇਅਰਮੈਂਟ ਸੀਗੀ, ਜਾਂ ਇਹਦੇ ਵਿੱਚ ਕਪੈਸਿਟੈਂਸ ਮੇਅਰਮੈਂਟ ਸੀ। ਰੈਜ਼ਿਸਟੈਂਸ ਮੇਅਰਮੈਂਟ ਜਿਹੜੀ ਆ ਉਹ ਈਜ਼ੀ, ਇਹਦੇ ਵਿੱਚ ਵੋਲਟਮੀਟਰ, ਐਮੀਟਰ, ਮੈਗਰ ਯੂਜ਼ ਕਰ ਲਿਆ, ਜਾਂ ਮਲਟੀਮੀਟਰ ਯੂਜ਼ ਕਰ ਲਿਆ। ਅਤੇ ਇੱਕ ਉਹਦੇ ਵਿੱਚ ਵੀਟਸਟੋਨ ਬ੍ਰਿਜ ਸੀਗਾ, ਜਿਹੜਾ ਥੋੜ੍ਹਾ ਜਿਹਾ ਅਲੱਗ ਟੌਪਿਕ ਸੀਗਾ, ਠੀਕ ਆ। ਉਹ ਵੀ ਤੁਹਾਨੂੰ ਮੈਂ ਥੋੜ੍ਹਾ ਜਿਹਾ ਡਿਟੇਲ ਦੱਸਦੀ ਸੀ ਉਹਦੇ ਬਾਰੇ ਵੀ ਕੀ ਹੁੰਦਾ। ਅਤੇ ਇਸ ਤੋਂ ਇਲਾਵਾ ਇਹ 'ਚ ਆਪਾਂ LCR ਮੀਟਰ ਵੀ ਸਟੱਡੀ ਕੀਤਾ ਸੀ, ਠੀਕ ਹੈ, ਜਿਹਦੇ ਵਿੱਚ LCR ਜਿਹੜਾ ਬਹੁਤ ਇੰਪੋਰਟੈਂਟ ਹੈ। ਅਤੇ ਇੱਕ ਇਹਦੇ ਵਿੱਚ ਸ਼ੇਅਰਿੰਗ ਬ੍ਰਿਜ ਜਿਹੜਾ ਇਹ ਵੀ ਬਹੁਤ ਇੰਪੋਰਟੈਂਟ ਹੈ, ਇਹਨੂੰ ਵੀ ਚੰਗੀ ਤਰ੍ਹਾਂ ਤੁਸੀਂ ਸਟੱਡੀ ਕਰ ਲੈਣਾ। ਅਤੇ ਇਕੁਏਸ਼ਨਸ ਜਿਹੜੀਆਂ ਨਾ ਥੋੜ੍ਹੀਆਂ ਜਿਹੀਆਂ ਇੱਦਾਂ ਸਮਝਾਉਣੀਆਂ, ਮੈਨੂੰ ਵੀ ਪਤਾ ਥੋੜ੍ਹੀ ਜਿਹੀ ਤੁਹਾਡੇ ਸਮਝਣ ਵਿੱਚ ਵੀ ਪ੍ਰੋਬਲਮ ਆਊਗੀ, ਕਿਉਂਕਿ ਜੇ ਆਪਾਂ ਕਲਾਸ ਦੇ ਵਿੱਚ ਹੋਈਏ ਤਾਂ ਆਪਾਂ ਸਟੈਪ ਬਾਏ ਸਟੈਪ ਨੂੰ ਸਟੱਡੀ ਕਰ ਲੈਂਦੇ ਹਾਂ, ਜਿੱਥੇ ਸਟੈਪ 'ਚ ਪ੍ਰੋਬਲਮ ਆਉਂਦੀ ਆਪਾਂ ਸਮਝ ਲਈਦਾ, ਠੀਕ ਹੈ। ਇੱਦਾਂ ਥੋੜ੍ਹੀ ਜਿਹੀ ਤੁਹਾਨੂੰ ਪ੍ਰੋਬਲਮ ਆਊਗੀ, ਬਟ ਕੋਈ ਗੱਲ ਨਹੀਂ, ਜੇ ਤੁਹਾਨੂੰ ਕੋਈ ਵੀ ਡਾਊਟ ਹੋਇਆ ਤਾਂ ਤੁਸੀਂ ਆ ਜਾਇਓ ਕਾਲਜ, ਤੁਹਾਨੂੰ ਦੁਬਾਰਾ ਇਹ ਜਿਹੜੀਆਂ ਸਾਰੀ ਚੀਜ਼ਾਂ ਨੂੰ ਸਟੱਡੀ ਕਰਵਾ ਦੇਵਾਂਗੇ, ਠੀਕ ਆ। ਓਕੇ, ਥੈਂਕ ਯੂ।